Hello everyone, here is Reet Kaur and welcome back to our channel Earn Money Job. Students, आज मैं बहुत ही ग्रेट न्यूज लेके आई हूँ तुहाडे वास्ते. चाहे तुसी किसी भी डिपार्टमेंट दे विच काम कर रहे हो, इट्स ग्रेट न्यूज फॉर ऑल ऑफ माई फ्रेंड्स जेडे किसी डिपार्टमेंट च काम कर रहे ने, जां फिर जेडे स्टूडेंट्स किसी भी जॉब दे वास्ते प्रेपरेशन करन दे ने फॉर गवर्नमेंट जॉब, उन्हां दे वास्ते बहुत ग्रेट न्यूज है फॉर ऑल द कैंडिडेट्स. चाहे तुसी किसी भी डिपार्टमेंट नूं बिलोंग करदे हो. टू द न्यू सबसक्राइबर मैं तुहानू दस देनी है कि इस चैनल दे विच वी प्रोवाइड यू ऑल द लेटेस्ट नोटिफिकेशन रिगार्डिंग गवर्नमेंट जॉब्स इन ऑल डिपार्टमेंट, प्लस वी गिव यू ऑल द स्टडी मटीरियल सो दैट तुसी एग्जाम में ईजली क्रैक करके गवर्नमेंट जॉब लै सको. सो यू हैव ऑल दीज बेनीफिट्स, यू कैन सबसक्राइब आवर चैनल अर्न मनी जॉब. सो चलते हैं जी सब तो पहला ग्रेट न्यूज़ के वल, बाकी गल्लां असीं बाद चो करते हैं. सो अज की जी वीडियो मैं बहुत ही ग्रेट न्यूज़ लैके आई हाँ. पंजाब सरकार नू जोरदार झटका, मुढ़ली तनखाह ते काम करदे सारे मुलाजम पूरी तनखाह दे हकदार, 3 साल पर दे समय दी शर्त भी खत्म. सो इहदे रिगार्डिंग बहुत टाइम, थोड़ा टाइम पहले, आई थिंक ज़्यादा कुछ टाइम नहीं होया जदों मैं वीडियो अपलोड की सी, थोड़ी बहुत उहदे नाल भी न्यूज़ हैगी है रिलेटेड. बट एज जिदा साडा प्रोमिस है कि वी गिव यू ऑल द लेटेस्ट नोटिफिकेशन, जदों भी कोई न्यूज़ आउंदी उस टाइम तुसी तुहाडे नाल शेयर करदे हां. सो विद दैट प्रोमिस आई एम हेयर कि जिहड़ा इन्हां ने कहा सीगा कि 3 मंथ दे वास्ते, सॉरी 3 ईयर्स दे वास्ते जिहड़ा पटीशन पीरियड रखदे सीगे, जिहदे विच तुहानूं रैगूलर नहीं करदे एंड तुहानूं पे एंड जिन्नियां भी फैसिलिटीज़ रैगूलर दियां नहीं मिलदियां सीगियां, हुण इह जिहड़ा वा नोटिस जिहड़ा आ चुका है कोर्ट दे वल्लों, जिहदे विच कि तुहानूं 3 ईयर्स दा कोई प्रोबेशन पीरियड नहीं रहेगा एंड उहदे विच तुहानूं गवर्नमेंट जॉब रैगूलर जिन्नी पे भी मिलेगी प्लस ऑल अदर बेनीफिट्स भी मिलणगे. सो इह ग्रेट न्यूज़ है सारिआं दे वास्ते, फॉर ऑल द मैडिकल पैरामैडिकल टीचर, तुसीं किसी भी पोस्ट दे विच हैगे आ, सारिआं दे वास्ते जिहड़ा फाइनल डिसीजन आ चुका है कि तुहानूं जिहड़ी आ रैगूलर पे मिलण वाली है. सो इट्स अ ग्रेट न्यूज़. सो चलदे हां जी इसे न्यूज़ दे लई. मैं तुहानूं दस देनी हाँ न्यूज़पेपर दे विच, इन शॉर्ट दे विच मैं तुहानूं दस देनी हाँ, आर्थिक तंगी नाल जूझदी पंजाब सरकार नूं पंजाब अते हरियाणा हाई कोर्ट दे जोरदार झटका दिता है. मानयोग अदालत दे मुढ़ली तनखाह ते कम करदे सारे मुलाजमान नूं पूरी तनखाह दा हकदार दस्या गया है. सो इहदे विच इन्हां ने कहा सीगा कि जदों भी 2015 दे विच अकाली सरकार ने बनाया सीगा रूल कि पहले 3 साल तुहानू जिहड़ी आ 10,300 जिहड़ी आ उह पे मिलिया करेगी एंड 3 साल तो बाद चो तुहानू रैगूलर पे मिलनी सी एंड बाकी सारे फैसिलिटीज़ जो रैगूलर नू मिलदियां उह मिलणगियां. उह वाला केस जिहड़ा वा उहदा कल जिहड़ा वा उहदा फाइनल डिसीजन आ चुका है कि उह सारा रद्द कीता गया एंड हुण जिहड़ा वा सारिआं नू फस्ट डे तो ही रैगूलर जिन्नी पे प्लस जिन्ने भी उन्हां नू बेनीफिट्स मिलदे आ उह मिलणगे. सो इह वाली न्यूज़ उस दे रिगार्डिंग ही सी कि उन्हां नू जिहड़ा वा उह अपना सारा कैंसल करके सारिआं नू रैगूलर जिन्नी पे दित्ती जाएगी, कोई प्रोबेशन पीरियड नहीं रहेगा. सो इट्स अ ग्रेट न्यूज़. सो इहदे रिगार्डिंग ही मैं तुहानू दस देनी हाँ जिहड़ा कि ऑर्डर इशू किए गए ने पंजाब हरियाणा हाई कोर्ट वालों. सो यह जिहड़ा ऑर्डर है मैं तुहानूं एक शॉर्ट दे विच तुहानूं रीड करके जरूर दसांगी. नोटिफिकेशन डेट दिती है, सो फार एज इट इज़ सबसीट्यूट रूल जिहड़ा इन्हां दा हुंदा है उहदे हिसाब दे क्या है, इट प्रोवाइड्स फॉर पेमेंट ऑफ ओनली फिक्सड मंथली इन्वॉलमेंट्स इन टर्म्स ऑफ रूल of PCS rules and also providing that period on probation by government employees shall not be treated by the time spent on such post is hereby quashed. So ਇਹ ਜੋ ਮੈਂ ਤੁਹਾਨੂੰ ਪਹਿਲਾਂ ਦੱਸ ਰਹੀ ਸੀ ਇਹੀ ਆਰਡਰਸ ਨੇ ਜਿਹੜੇ ਮੈਂ ਤੁਹਾਨੂੰ ਰੀਡ ਕਰਕੇ ਦੱਸ ਰਹੀ ਹਾਂ. All such employees shall be entitled to same salary as paid to regular employees with effect from the date of passing of this judgment. So, ਇਹ ਕੱਲ੍ਹ ਦਾ ਪਾਸ ਹੋ ਚੁੱਕਾ ਹੈ, ਉਸ ਤੋਂ ਬਾਅਦ 'ਚੋਂ ਜਿੰਨੇ ਵੀ ਹੁਣ ਉਹਨਾਂ ਨੇ ਕਿਹਾ ਹੈ ਕਿ ਸਾਰਿਆਂ ਨੂੰ ਸੇਮ ਸੈਲਰੀ ਮਿਲੇਗੀ ਜਿੰਨੇ ਹੀ ਰੈਗੂਲਰ ਇੰਪਲਾਈਜ਼ ਨੂੰ ਮਿਲ ਰਹੀ ਆ. It is directed that petitioners who are working as doctors in various departments of state government against existing vacancies, including those doctors who have not approached this court and are working against existing vacancies, shall also be entitled to benefit of this judgment. So, jede doctors jinnan ne is de waste apne aap nu court tak nahi si khadeya, jidda kaiyan de case khade si, Jaswinder Singh wargiyan ne case leke gaye si ki sare nu regular pay milni chahidi hai, koi probation period nahi hona chahida.
ਐਂਡ ਇਹ ਉਹਨਾਂ ਨੂੰ ਤਾਂ ਮਿਲੇਗੀ ਮਿਲੇਗੀ, ਬਟ ਜਿਹੜੇ ਡਾਕਟਰਸ ਨੇ ਕੋਰਟ ਤੱਕ ਨਹੀਂ ਪਹੁੰਚ ਸਕੇ ਉਹਨਾਂ ਨੂੰ ਵੀ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਕਿਸੇ ਵੀ, ਚਾਹੇ ਉਹ ਡਿਪਾਰਟਮੈਂਟ ਦੇ ਵਿੱਚ ਨੇ ਮੈਡੀਕਲ ਲਾਈਨਸ ਵਾਲੇ, ਪੈਰਾਮੈਡੀਕਲ, ਮੈਡੀਕਲਸ, ਜਿਸੇ ਵੀ ਫੀਲਡ ਦੇ ਵਿੱਚ, ਉਹਨਾਂ ਨੂੰ ਜਿਹੜੀ ਹੈ ਰੈਗੂਲਰ ਜਿੰਨੀ ਪੇ ਜਿਹੜੀ ਹੈ ਮਿਲੇਗੀ। ਸੋ ਇਹ ਔਰਡਰ ਜਿਹੜੇ ਰਿਟਨ ਔਰਡਰ ਦੀ ਮੈਂ ਤੁਹਾਨੂੰ ਕਾਪੀ ਦਿਖਾ ਰਹੀ ਸੀਗੀ, ਜਿਹੜੇ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਜਿਹੜੇ ਆ ਔਰਡਰ ਜਿਹੜੇ ਹੋਏ ਨੇ। ਸੋ ਪਹਿਲਾਂ ਮੈਂ ਤੁਹਾਨੂੰ ਨਿਊਜ਼ ਪੇਪਰ ਦੀ ਕਟਿੰਗ ਦਿਖਾ ਰਹੀ ਸੀਗੀ, ਹੁਣ ਮੈਂ ਤੁਹਾਨੂੰ ਜਿਹੜੇ ਔਰਡਰ ਇਸ਼ੂ ਕੀਤੇ ਗਏ ਨੇ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਉਹਨਾਂ ਦਾ ਦਿਖਾ ਰਹੀ ਸੀ। ਸੋ ਇਹ ਸਾਰਿਆਂ ਦੇ ਵਾਸਤੇ ਬਹੁਤ ਗੁੱਡ ਨਿਊਜ਼ ਹੈ, ਜਿੱਦਾਂ ਕਿ ਪਹਿਲਾਂ ਆਪਾਂ ਸਾਡੀ ਪੰਜਾਬ ਸਰਕਾਰ ਦੇ ਵਿੱਚ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਜੇਕਰ ਜੋਬ ਮਿਲ ਗਈ ਹੈ ਤਾਂ ਪੱਕੇ ਕਰਨਗੇ ਜਾਂ ਨਹੀਂ ਕਰਨਗੇ, ਬਟ ਇਹ ਰੂਲ ਹੁਣ ਬਣ ਚੁੱਕਾ ਹੈ। ਐਂਡ ਇਸ ਤਰੀਕੇ ਨਾਲ ਹੁਣ ਇਹ ਵੀ ਨਹੀਂ ਕਹਿ ਸਕਦੇ ਕਿ ਸਾਡੇ ਖਜ਼ਾਨੇ ਖਤਮ ਨੇ, ਜੋ ਕਿ ਹਰ ਵਾਰ ਇਹ ਬੋਲਦੇ ਨੇ। ਸੋ ਇਸ ਵਾਰ ਜਿਹੜਾ ਵਾ ਉਹ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਵੀ ਜਿਹੜਾ ਵਾ ਕੱਲ੍ਹ ਦਾ ਜਿਹੜਾ ਔਰਡਰ ਆ ਚੁੱਕਾ ਹੈ, ਹੁਣ ਇਹਨਾਂ ਨੂੰ ਜਿਹੜੀ ਹੈਗੀ ਰੈਗੂਲਰ ਪੇ ਕਰਨੀ ਹੀ ਪੈਣੀ ਹੈ, ਚਾਹੇ ਇਹਨਾਂ ਦੇ ਖਜ਼ਾਨੇ ਭਰੇ ਹੋਣ ਜਾਂ ਖਤਮ ਹੋਣ। ਸੋ ਇਟਸ ਰੀਅਲੀ ਗੁੱਡ ਨਿਊਜ਼ ਜੋ ਸਟੂਡੈਂਟਸ ਪ੍ਰਿਪੇਅਰ ਕਰ ਰਹੇ ਨੇ ਫੋਰ ਗੌਰਮੈਂਟ ਜੋਬਸ ਦੇ ਵਾਸਤੇ, ਉਹਨਾਂ ਦੇ ਵਾਸਤੇ ਬਹੁਤ ਵਧੀਆ ਇਨਕਰੇਜਮੈਂਟ ਫੈਕਟਰ ਹੈ, ਮੋਟੀਵੇਸ਼ਨਲ ਫੈਕਟਰ ਹੈ ਤੁਹਾਡੇ ਸਾਰਿਆਂ ਦੇ ਵਾਸਤੇ, ਦੈਟ ਯੂ ਕੈਨ ਕਰੈਕ ਦੋਜ਼ ਇਗਜ਼ਾਮ ਐਂਡ ਕੈਨ ਹੈਵ ਗੁੱਡ ਪੇ। ਸੋ ਤੁਸੀਂ ਉਹਨਾਂ ਆਪਣੀ ਪ੍ਰੈਪਰੇਸ਼ਨ ਕਰ ਸਕਦੇ ਹਾਂ, ਆਪਣੇ ਫਰਦਰ ਜਿਹੜੇ ਵੀ ਪਟਵਾਰੀ ਦੀਆਂ ਪੋਸਟਿਸ ਹੈ, ਜਿਹੜੀਆਂ ਵੀ ਪੋਸਟਿਸ ਨਿਕਲ ਰਹੀਆਂ ਨੇ ਕਿਸੇ ਵੀ ਫੀਲਡ ਦੇ ਵਾਸਤੇ, ਗੋ ਔਨ ਵਿਦ ਦੈਟ ਪ੍ਰੈਪਰੇਸ਼ਨ, ਈਜ਼ੀਲੀ ਤੁਹਾਡਾ ਇਗਜ਼ਾਮ ਕਰੈਕ ਹੋ ਜਾਣਗੇ। ਐਂਡ ਤੁਹਾਨੂੰ ਫਸਟ ਡੇ ਤੋਂ ਹੀ ਤੁਹਾਨੂੰ ਜਿਹੜੀ ਆ ਰੈਗੂਲਰ ਪੇ ਪਲੱਸ ਜਿੰਨੇ ਵੀ ਬੈਨੀਫਿਟਸ ਦਿੱਤੇ ਜਾਂਦੇ ਨੇ ਉਹ ਮਿਲਣਗੇ, ਬਟ ਪ੍ਰੈਜੈਂਟਲੀ ਇਸ ਟਾਈਮ 'ਤੇ ਉਹਨਾਂ ਨੂੰ ਕੋਈ ਬੈਨੀਫਿਟਸ ਨਹੀਂ। ਈਵਨ ਕਿ ਜਿਹੜੇ ਪ੍ਰੋਬੇਸ਼ਨ ਪੀਰੀਅਡ ਦੇ ਉੱਪਰ ਜਿਹੜੇ ਵਰਕ ਕਰ ਰਹੇ ਨੇ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਕਰ ਰਹੇ ਨੇ, ਉਹਨਾਂ ਦਾ ਇਹ ਰੂਲ ਹੈ ਕਿ ਉਹਨਾਂ ਨੂੰ ਇੱਕ ਤਾਂ ਸਿਰਫ ਪੇ ਮਿਲਦੀ ਹੈ 10,300 ਪਲੱਸ ਜਿੱਦਾਂ 3 ਈਅਰਸ ਦਾ ਪ੍ਰੋਬੇਸ਼ਨ ਪੀਰੀਅਡ ਹੁੰਦਾ, ਅਤੇ ਈਵਨ ਉਹਨਾਂ ਦੇ ਉਹ 3 ਈਅਰਸ ਵੀ ਜਿਹੜੇ ਨੇ ਉਹਨਾਂ ਦੇ ਐਕਸਪੀਰੀਅੰਸ ਵਿੱਚ ਨਹੀਂ ਕਾਊਂਟ ਕੀਤੇ ਜਾਂਦੇ, ਸਰਵਿਸ ਦੇ ਵਿੱਚ ਨਹੀਂ ਕਾਊਂਟ ਕੀਤੇ ਜਾਂਦੇ। ਜਿਹੜੇ ਇਸ ਲਾਈਨ ਦੇ ਵਿੱਚ ਆਲਰੇਡੀ ਕੰਮ ਕਰ ਰਹੇ ਨੇ ਉਹਨਾਂ ਨੂੰ ਪਤਾ ਹੈ, ਬਟ ਜਿਹੜੇ ਨਿਊ ਨੇ ਉਹਨਾਂ ਨੂੰ ਮੈਂ ਦੱਸ ਦਿੰਦੀ ਹਾਂ ਕਿ ਇਹ ਜਿਹੜਾ ਪ੍ਰੋਬੇਸ਼ਨ ਪੀਰੀਅਡ 'ਚ ਸਿਰਫ 10,300 ਸੈਲਰੀ ਮਿਲਦੀ ਹੈ, ਪਲੱਸ ਤੁਹਾਡਾ ਉਹਦੇ ਵਿੱਚ ਕੋਈ ਬੈਨੀਫਿਟ ਨਹੀਂ ਤੁਹਾਨੂੰ ਮਿਲਦਾ, ਐਂਡ ਸੈਕਿੰਡਲੀ ਤੁਹਾਨੂੰ ਉਹਦਾ ਸਰਵਿਸ ਦਾ ਵੀ ਨਹੀਂ ਮਿਲਦਾ, ਐਕਸਪੀਰੀਅੰਸ ਸਰਵਿਸ ਵੀ ਨਹੀਂ ਮਿਲਦੀ ਕਿ ਤੁਸੀਂ ਇਸ ਨਾਲ ਟਾਈਮ ਦੀ ਸਰਵਿਸ ਕੀਤੀ ਹੈ। ਬਟ ਇਹ ਸਾਰੇ ਰੂਲਸ ਜਿਹੜੇ ਆ ਇਸ ਇੱਕ ਔਰਡਰ ਦੇ ਨਾਲ ਜਿਹੜਾ ਕਿ ਇਸ਼ੂ ਕੀਤਾ ਗਿਆ ਬਾਏ ਪੰਜਾਬ ਹਰਿਆਣਾ ਹਾਈ ਕੋਰਟ, ਇਹ ਸਾਰੇ ਜਿਹੜੇ ਨੇ ਕੈਂਸਲ ਹੋ ਚੁੱਕੇ ਨੇ। ਐਂਡ ਜੋ ਰੈਗੂਲਰ ਵਾਲੇ ਕਰਦੇ ਆ ਲਾਈਕ ਤੁਹਾਡਾ ਉਹ ਸਰਵਿਸ ਦੇ ਵਿੱਚ ਵੀ ਕਾਊਂਟ ਹੁੰਦੇ ਆ, ਸਾਰੇ ਬੈਨੀਫਿਟਸ, ਜਿੰਨੇ ਵੀ ਫੰਡਸ ਵਗੈਰਾ, ਜਿੰਨੀਆਂ ਵੀ ਲੀਵਸ ਵਗੈਰਾ ਤੁਹਾਨੂੰ ਰੈਗੂਲਰ ਜਿੰਨੀਆਂ ਹੀ ਮਿਲਣਗੀਆਂ। ਸੋ ਇਟਸ ਅ ਗ੍ਰੇਟ ਨਿਊਜ਼ ਐਂਡ ਅ ਗ੍ਰੇਟ ਮੋਟੀਵੇਸ਼ਨਲ ਫੈਕਟਰ ਫੋਰ ਆਲ ਦੋ ਸਟੂਡੈਂਟਸ ਹੂ ਆਰ ਪਲੈਨਿੰਗ ਟੂ ਗੈਟ ਗੌਰਮੈਂਟ ਜੋਬ। ਸੋ ਇੱਕ ਇਹਦੇ ਨਾਲ ਹੀ ਮੈਂ ਤੁਹਾਨੂੰ ਇੱਕ ਹੋਰ ਦੱਸ ਦੇਣੀ, ਇੱਕ ਹੋਰ ਗ੍ਰੇਟ ਨਿਊਜ਼ ਹੈ। ਸੂਬੇ ਮੇਂ 3 ਲੱਖ ਮੁਲਾਜ਼ਮੋਂ ਕਾ DA ਬਢਨੇ ਸੇ 600 ਕਰੋੜ ਰੁਪਏ ਕਾ ਬਾਰ। ਸੋ ਜਿਹੜੇ ਮੁਲਾਜ਼ਮ ਨੇ ਜਿਹੜੇ ਵੀ ਗੌਰਮੈਂਟ ਜੋਬ ਕਰ ਰਹੇ ਆ, ਉਹਨਾਂ ਦਾ ਪਹਿਲਾਂ ਇੱਕ DA ਜਿਹੜਾ ਫੰਡ ਜਿਹੜਾ ਸੀਗਾ ਉਹ ਪਹਿਲਾਂ 135% ਜਿਹੜਾ ਹੁੰਦਾ ਸੀਗਾ, ਉਹ ਹੁਣ 3% ਜਿਹੜਾ ਹੈ ਉਹ ਵੱਧ ਚੁੱਕਾ ਹੈ, ਜਿਹਦੇ ਨਾਲ ਉਹਨਾਂ ਜਿਹੜੀ ਸਰਕਾਰ ਹੈ ਉਹਨੂੰ 600 ਕਰੋੜ ਦੇ ਰੁਪਏ ਦਾ ਭਾਰ ਮਿਲੇਗਾ, ਅਤੇ ਉਹਨਾਂ ਨੂੰ ਕਰਨਾ ਹੀ ਪੈਣਾ ਹੈ ਚਾਹੇ ਖਜ਼ਾਨੇ ਭਰੇ ਜਾਂ ਖਾਲੀ ਹੋਣ। ਸੋ 5 ਨਵੰਬਰ ਸੇ ਵਰਤੀ ਇਹਦੇ ਵਿੱਚ ਇਹੀ ਦੱਸ ਰਹੀ ਹੈ ਕਿ ਪਹਿਲਾਂ ਉਹਨਾਂ ਦਾ ਜਿਹੜਾ DA ਸੀਗਾ ਉਹ 135% ਸੀਗਾ, ਪਰ ਹੁਣ ਜਿਹੜਾ ਵਾ 3% ਵੱਧ ਕੇ 138% ਹੋ ਗਿਆ ਹੈ। ਸੋ ਇਹ ਵੀ ਜਿਹੜੀ ਆ ਗ੍ਰੇਟ ਨਿਊਜ਼ ਆ, ਜਿਹੜੇ ਕਿ ਇੰਪਲੋਏ ਕੰਮ ਕਰ ਰਹੇ ਨੇ, ਭਾਵੇਂ ਕਿ ਸਰਕਾਰ ਦੇ ਵਾਸਤੇ ਬਹੁਤ ਹੀ ਝਟਕੇਦਾਰ ਨਿਊਜ਼ ਹੈ, ਬਹੁਤ ਸ਼ੌਕਿੰਗ ਨਿਊਜ਼ ਹੋਣ ਵਾਲੀ ਹੈ ਕਿ ਇੰਨਾ ਉਹਨਾਂ ਦਾ ਫੰਡ ਜਿਹੜੇ ਹੋਣ ਵਾਲੇ, ਬਟ ਆਈ ਥਿੰਕ ਕਿ ਜਿਹੜੇ ਸਰਵਿਸ ਕਰਨ ਦੇ ਨੇ, ਚਾਹੇ ਉਹ ਲੋਅ ਕਲਾਸ ਦੇ ਵਿੱਚ ਨੇ ਹਾਈ ਕਲਾਸ ਨੇ, ਜੋਬ ਇਸ ਜੋਬ ਐਂਡ ਸਰਵਿਸ ਇਸ ਸਰਵਿਸ, ਸੋ ਆਈ ਥਿੰਕ ਕਿ ਉਹਨਾਂ ਵਾਸਤੇ ਜਿਹੜਾ ਦੇ ਆਰ ਡਿਜ਼ਰਵਿੰਗ ਆਲ ਦੀਸ, ਸੋ ਉਹਨਾਂ ਵਾਸਤੇ ਤਾਂ ਗ੍ਰੇਟ ਨਿਊਜ਼ ਹੈ, ਸਰਕਾਰ ਦਾ ਤਾਂ ਚੱਲਦਾ ਰਹਿਣਾ, ਚਾਹੇ 600 ਕਰੋੜ ਦਾ ਵੀ ਹੋਏ ਤਾਂ ਦੇ ਕੈਨ ਅਫੋਰਡ ਈਜ਼ੀਲੀ। ਸੋ ਇਹ ਸੀਗੀ ਗ੍ਰੇਟ ਨਿਊਜ਼। ਸੋ ਐਜ਼ ਪਰ ਮਾਈ ਪ੍ਰੋਮਿਸ ਮੈਂ ਤੁਹਾਡੇ ਨਾਲ ਹਰ ਇੱਕ ਲੇਟੈਸਟ ਜਿਹੜੀ ਇਨਫੋਰਮੇਸ਼ਨ ਸ਼ੇਅਰ ਕਰਦੀ ਹਾਂ, ਉਸੇ ਤਰੀਕੇ ਦੇ ਨਾਲ ਹੀ ਮੈਂ ਅੱਜ ਨੂੰ ਇਨਫੋਰਮੇਸ਼ਨ ਆਈ ਆ, ਆਈ ਐਮ ਹੇਅਰ ਟੂ ਸ਼ੇਅਰ ਵਿਦ ਯੂ। ਸੋ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਤੁਹਾਡੇ ਨਾਲ ਦੇ ਨਾਲ ਜਿਹੜੀ ਵੀ ਕੋਈ ਇਨਫੋਰਮੇਸ਼ਨ ਆਉਂਦੀ ਹੈ ਉਸੇ ਟਾਈਮ 'ਤੇ ਤੁਹਾਨੂੰ ਦੱਸਾਂ, ਯੂ ਕੈਨ ਸਬਸਕ੍ਰਾਈਬ ਦਿਸ ਚੈਨਲ ਅਰਨ ਮਨੀ ਜੋਬ। ਸੋ ਗ੍ਰੇਟ ਨਿਊਜ਼ ਹੈ, ਸਟਾਰਟ ਪ੍ਰਿਪੇਅਰਿੰਗ ਫੋਰ ਯੂਅਰ ਇਗਜ਼ਾਮ ਇਫ ਯੂ ਆਰ ਪ੍ਰਿਪੇਅਰਿੰਗ ਫੋਰ ਸਮਵਨ। ਤੋ ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਜੀ, ਤੁਸੀਂ ਸਾਡਾ ਵਟਸਐਪ ਗਰੁੱਪ ਜਿਹੜਾ ਹੈ ਉਹ ਵੀ ਜਿਹੜਾ ਜੁਆਇਨ ਕਰ ਸਕਦੇ ਹੋ। ਸਾਡੇ ਬਹੁਤ ਸਾਰੇ ਵਟਸਐਪ ਗਰੁੱਪ ਨੇ ਅਰਨ ਮਨੀ ਜੋਬ ਦੇ ਵੱਲੋਂ, ਜਿਹਦੇ ਨਾਲ ਕਿ ਤੁਹਾਨੂੰ ਰੀਸੈਂਟ ਨੋਟੀਫਿਕੇਸ਼ਨ ਐਜ਼ ਅ ਮੈਸੇਜ ਦੇ ਫੋਰਮ ਦੇ ਵਿੱਚ ਉਸੇ ਟਾਈਮ 'ਤੇ ਆ ਜਾਏਗਾ। ਜੇ ਤੁਸੀਂ ਸਾਡਾ ਵਟਸਐਪ ਗਰੁੱਪ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਇਸੇ ਜਿਹੜੀ ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਹੈ, ਉੱਥੇ ਸਾਰਾ ਦੱਸਿਆ ਹੋਇਆ ਕਿ ਤੁਸੀਂ ਕਿੱਦਾਂ ਸਾਡੇ ਵਟਸਐਪ ਗਰੁੱਪ ਜੁਆਇਨ ਕਰ ਸਕਦੇ ਹੋ। ਯੂ ਕੈਨ ਜੁਆਇਨ ਦੇ ਔਰ ਇਹ ਗਰੁੱਪ ਜਿਹੜੇ ਨੇ
ਸਾਰਿਆਂ ਦੇ ਵਾਸਤੇ ਬਹੁਤ ਸੇਫ ਹੁੰਦੇ ਨੇ। ਇਹਦੇ ਵਿੱਚ ਸਿਰਫ ਅਤੇ ਸਿਰਫ ਨੌਲੇਜ ਦੇ ਰਿਲੇਟਡ ਪੋਸਟਿਸ ਦੇ ਰਿਗਾਰਡਿੰਗ, ਕਰੰਟ ਅਫੇਅਰਸ ਦੇ ਰਿਗਾਰਡਿੰਗ, ਕੁਇਜ਼ ਜਿਹੜੇ ਨੇ ਉਹਨਾਂ ਦੇ ਰਿਲੇਟਡ ਹੀ ਗੱਲ ਕੀਤੀ ਜਾਂਦੀ ਹੈ। ਇਟਸ ਰੀਅਲੀ ਵੈਰੀ ਬੈਨੀਫਿਸ਼ੀਅਲ ਗਰੁੱਪ, ਯੂ ਕੈਨ ਜੁਆਇਨ ਇਫ ਯੂ ਵਾਂਟ ਦਿਸ। ਇਸੇ ਦੇ ਨਾਲ ਹੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਜੀ, ਜਿਹੜੇ ਸਟੂਡੈਂਟਸ ਪ੍ਰਿਪੇਅਰ ਕਰ ਰਹੇ ਨੇ, ਜਿਨ੍ਹਾਂ ਦੇ ਵਾਸਤੇ ਇਹ ਗ੍ਰੇਟ ਫੈਕਟਰ ਸੀਗਾ, ਮੋਟੀਵੇਸ਼ਨਲ ਫੈਕਟਰ ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਤੁਸੀਂ ਪ੍ਰਿਪੇਅਰ ਕਰ ਸਕਦੇ, ਇਨਕਰੇਜਿੰਗ ਸੀਗਾ, ਉਹਨਾਂ ਦੇ ਵਾਸਤੇ ਮੈਂ ਇਹ ਵੀ ਦੱਸ ਦਿੰਦੀ ਕਿ ਸਾਡੇ ਕੋਲ ਅਰਨ ਮਨੀ ਜੋਬ ਦੇ ਵੱਲੋਂ ਹੀ ਪੰਜਾਬ ਇਗਜ਼ਾਮ ਸਟੱਡੀ ਨੋਟਸ ਨੇ, ਜਿਹੜੇ ਕਿ ਸਿਰਫ ਅਤੇ ਸਿਰਫ ਗੌਰਮੈਂਟ ਜੋਬਸ ਲਈ ਜਿਹੜੇ ਹੁੰਦੇ ਇਗਜ਼ਾਮ ਉਹਨਾਂ ਦੇ ਵਾਸਤੇ ਹੀ ਆ। ਇਸ ਇਹਨਾਂ ਦਾ ਅਰਨ ਮਨੀ ਜੋਬ ਸਾਡਾ ਆਪਣੇ ਐਕਸਪੀਰੀਅੰਸ ਦੇ ਨਾਲ ਅਸੀਂ ਇਹ ਨੋਟਸ ਪ੍ਰਿਪੇਅਰ ਕੀਤੇ ਨੇ, ਜਿਹੜੇ ਕਿ ਸਿਰਫ ਗੌਰਮੈਂਟ ਜੋਬਸ ਦੇ ਲਈ ਆ। ਇਹਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਸੋਲਵਡ ਪੇਪਰ ਨੇ, ਪ੍ਰੀਵੀਅਸ ਈਅਰ ਦੇ ਸੋਲਵਡ ਪੇਪਰ ਨੇ, ਪੰਜਾਬੀ ਗ੍ਰਾਮਰ ਨੋਟਸ ਨੇ ਫੋਰ ਗੌਰਮੈਂਟ ਇਗਜ਼ਾਮ ਪ੍ਰੈਪਰੇਸ਼ਨ, ਜਿਹਦੇ ਵਿੱਚ 200 MCQ ਕੁਸ਼ਚਨ ਥਿਊਰੀ ਕਵਰ ਕੀਤੀ ਹੋਈ ਹੈ, 25+ ਜਿਹੜੇ ਨੇ ਪ੍ਰੀਵੀਅਸ ਈਅਰ ਕੁਸ਼ਚਨ ਪੇਪਰ ਨੇ। ਕੰਪਿਊਟਰ ਬਲਾਸਟ ਹੈ, ਜਿਵੇਂ ਕਿ ਹਰ ਇੱਕ ਇਗਜ਼ਾਮ ਦੇ ਵਿੱਚ ਕੰਪਿਊਟਰ ਦੇ ਮਾਰਕਸ ਕਿਤੇ 5, ਕਿਤੇ 10, ਐਂਡ ਕਿਤੇ ਜ਼ਿਆਦਾ ਦੇ ਵੀ ਪੁੱਛੇ ਜਾਂਦੇ ਨੇ, ਬਟ ਕੰਪਿਊਟਰ ਬਲਾਸਟ ਇਸ ਤਰੀਕੇ ਦੇ ਨੋਟਸ ਪ੍ਰਿਪੇਅਰ ਕੀਤੇ ਗਏ ਨੇ ਕਿ ਜਿਹਦੇ ਨਾਲ ਤੁਹਾਡੇ ਕੰਪਿਊਟਰ ਵਾਲੇ ਜਿਹੜੇ ਨੰਬਰ ਨੇ ਕਿਸੇ ਵੀ ਟੈਸਟ 'ਚੋਂ ਤੁਹਾਡੀ ਪੋਕਿਟ 'ਚ ਹੋਣ। ਕੰਪਿਊਟਰ ਜਿਹੜੀ ਹੈਗੀ ਆ, ਇਹਦੇ ਰਿਗਾਰਡਿੰਗ ਵੀਡੀਓਜ਼ ਵੀ ਅਪਲੋਡਡ ਨੇ ਇਸੇ ਚੈਨਲ ਦੇ ਵਿੱਚ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਆ ਫੋਰ ਐਕਸਪਲੇਨੇਸ਼ਨ। ਪੁੱਡਾ ਦੇ ਪ੍ਰੀਵੀਅਸ ਈਅਰ ਕੁਸ਼ਚਨ ਪੇਪਰ ਵੀ ਸਾਡੇ ਕੋਲ ਅਵੇਲੇਬਲ ਨੇ, ਜਿਹਦੇ ਵਿੱਚ ਕਿ 14+ ਸੋਲਵਡ ਪੇਪਰ ਹੁੰਦੇ ਆ, ਕੋਈ ਉਹ 'ਚ ਚੇਂਜਿਸ ਨਹੀਂ। ਜਿੱਦਾਂ ਹੀ ਕੁਸ਼ਚਨ ਆਏ ਹੁੰਦੇ, ਕੁਸ਼ਚਨ ਪੇਪਰ ਆਉਂਦਾ ਹੈ, ਉਸੇ ਤਰੀਕੇ ਦੇ ਨਾਲ ਹੀ ਤੁਹਾਨੂੰ ਜਿਹੜਾ ਉਹ ਪੇਪਰ ਜਿਹੜਾ ਪੂਰਾ ਜਿਹੜਾ ਸੋਲਵ ਕੀਤਾ ਮਿਲ ਜਾਂਦਾ ਹੈ ਪੁੱਡਾ ਦੇ ਪ੍ਰੀਵੀਅਸ ਈਅਰ। ਪੰਜਾਬ ਇਗਜ਼ਾਮ ਪ੍ਰੀਵੀਅਸ ਈਅਰ ਕੁਸ਼ਚਨ ਪੇਪਰ ਨੇ ਵਿਦ ਆਨਸਰ ਕੀ 100+ ਕੁਸ਼ਚਨ ਪੇਪਰ ਨੇ ਇਹਦੇ ਵਿੱਚ ਪੰਜਾਬ GK, ਜਿਹਦੇ ਵਿੱਚ ਕਿ ਤੁਹਾਨੂੰ ਕੰਪਲੀਟ GK ਨੋਟਸ ਮਿਲਦੇ ਨੇ, ਥਿਊਰੀ ਕਵਰ ਕੀਤੀ ਗਈ ਸਾਰੇ ਟੋਪਿਕਸ ਦੀ, ਉਹਦੇ ਵਿੱਚ 1 ਈਅਰਸ ਦੇ ਜਿੰਨੇ ਵੀ ਹੈਗੇ ਆ MCQ ਕੁਸ਼ਚਨ, ਜਿਹੜੇ 1400+ ਜਿਹੜੇ ਨੇ ਕੁਸ਼ਚਨ ਇਹਦੇ ਵਿੱਚ MCQ ਜਿਹੜੇ ਤੁਸੀਂ ਪ੍ਰੈਕਟਿਸ ਕਰ ਸਕਦੇ ਆ। ਇਸ ਤੋਂ ਬਿਨਾਂ ਜਿਹੜਾ ਪਟਵਾਰੀ ਦਾ ਇਗਜ਼ਾਮ ਆਉਂਦਾ, ਉਹਦੇ ਵਿੱਚ ਐਗਰੀਕਲਚਰ ਨੋਟਸ ਜਿਹੜੇ ਨੇ ਉਹ ਵੀ ਅਵੇਲੇਬਲ ਨੇ। ਇਫ ਯੂ ਆਰ ਪ੍ਰਪੇਅਰਿੰਗ ਫੋਰ, ਜੇ ਤੁਹਾਡੇ ਕੋਲ ਐਗਰੀਕਲਚਰ ਨੋਟਸ ਹੈਗੇ ਆ, ਵੈਲ ਐਂਡ ਗੁੱਡ, ਬਟ ਜੇ ਤੁਸੀਂ ਚਾਹੁੰਦੇ ਆ ਤਾਂ ਤੁਸੀਂ ਉਹ ਵੀ ਦੇਖ ਸਕਦੇ ਹੋ, ਉਹ ਡਾਊਨਲੋਡ ਕਰ ਸਕਦੇ ਆ। ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਊਗਾ, ਬਹੁਤ ਅਫੋਰਡੇਬਲ ਰੇਟਸ ਦੇ ਉੱਪਰ ਜਿਹੜੇ ਨੇ ਉਹ ਪੇਡ ਨੇ, ਬਟ ਬਹੁਤ ਹੀ ਅਫੋਰਡੇਬਲ ਰੇਟਸ ਦੇ ਉੱਪਰ ਨੇ। ਤੋ ਬਹੁਤ ਹੀ ਮਤਲਬ ਆਪਣੇ ਐਕਸਪੀਰੀਅੰਸ ਦੇ ਰਿਗਾਰਡਿੰਗ ਜਿੰਨੇ ਵੀ ਕੁਸ਼ਚਨ ਪੇਪਰ ਪਿੱਛੇ ਨੇ, ਜਿਹੜੇ ਕਿ ਆਲਰੇਡੀ ਇਸ ਚੈਨਲ ਦੇ ਵਿੱਚ ਅਪਲੋਡਡ ਨੇ, ਉਹਨਾਂ ਨੂੰ ਦੇਖ ਕੇ ਹੀ, ਪਿਛਲੇ ਐਕਸਪੀਰੀਅੰਸ ਦੇ ਰਿਗਾਰਡਿੰਗ ਦੇਖ ਕੇ ਹੀ ਉਹ ਨੋਟਸ ਬਣਾਏ ਗਏ। ਇਫ ਯੂ ਰੀਅਲੀ ਨੀਡਸ, ਯੂ ਕੈਨ ਡਾਊਨਲੋਡ ਫਰੋਮ ਦਾ ਡਿਸਕ੍ਰਿਪਸ਼ਨ ਬਾਕਸ, ਐਂਡ ਜੇ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਨਹੀਂ ਮਿਲ ਰਹੇ ਜਾਂ ਤੁਹਾਡੇ ਕੋਲ ਡਾਊਨਲੋਡ ਨਹੀਂ ਹੁੰਦੇ, ਯੂ ਕੈਨ ਕਮੈਂਟ ਅਸ, ਆਈ ਐਮ ਹੇਅਰ ਟੂ ਹੈਲਪ ਯੂ। ਤਾਂ ਮੈਂ ਤੁਹਾਨੂੰ ਉਸੇ ਟਾਈਮ 'ਤੇ ਗਾਈਡ ਕਰ ਦਾਂਗੀ ਕਿ ਤੁਸੀਂ ਕਿੱਦਾਂ ਕਰ ਸਕਦੇ ਆ। ਵਨ ਥਿੰਗ ਮੋਰ, ਇਫ ਯੂ ਹੈਵ ਐਨੀ ਕਾਇੰਡ ਆਫ ਪ੍ਰੋਬਲਮ ਇਨ ਐਨੀ ਆਫ ਯੂਅਰ ਪ੍ਰੈਪਰੇਸ਼ਨ, ਯੂ ਕੈਨ ਮੈਸੇਜ ਮੀ ਇਨ ਕਮੈਂਟ ਬਾਕਸ, ਆਈ ਵਿਲ ਰੀਅਲੀ ਰਿਪਲਾਈ ਆਲ ਦੋਸ ਮੈਸੇਜਿਸ। ਚਾਹੇ ਮੈਂ ਥੋੜ੍ਹੀ ਜਿਹੀ ਲੇਟ ਰਿਪਲਾਈ ਕਰਦੀ ਹਾਂ, ਬਟ ਰਿਪਲਾਈ ਤੁਹਾਡੇ ਕੀਤੇ ਜਾਣਗੇ। ਕੁਛ ਵੀਡੀਓਜ਼ ਜਿਹੜੀਆਂ ਪਿਛਲੀਆਂ 1-2 ਦੇ ਵਿੱਚ ਕਿਸੇ ਰੀਜ਼ਨ ਦੇ ਕਰਕੇ ਵੀਡੀਓਜ਼ ਜਿਹੜੇ ਤੁਹਾਡੇ ਜਿਹੜੇ ਕਮੈਂਟਸ ਸੀ ਨਹੀਂ ਰਿਪਲਾਈ ਕਰ ਸਕੀ ਮੈਂ, ਸੋਰੀ ਫੋਰ ਦੈਟ, ਬਟ ਹੁਣ ਜਿਹੜੇ ਆ ਤੁਹਾਡੇ ਜਿੰਨੇ ਵੀ ਕਮੈਂਟਸ ਨੇ ਉਹ ਟਾਈਮ ਟੂ ਟਾਈਮ ਰਿਪਲਾਈ ਕੀਤੇ ਜਾਣਗੇ। ਸੋ ਯੂ ਕੈਨ ਸ਼ੇਅਰ ਯੂਅਰ ਪ੍ਰੋਬਲਮਸ ਰਿਲੇਟਡ ਟੂ ਐਨੀ ਸਟੱਡੀ ਮਟੀਰੀਅਲ ਔਰ ਸਟੱਡੀ ਨੋਟਸ, ਸੋ ਆਈ ਐਮ ਹੇਅਰ ਟੂ ਹੈਲਪ ਯੂ। ਸੋ ਇਹਦੇ ਨਾਲ ਹੀ ਹੈ ਜਿਹੜੀ ਅੱਜ ਦੀ ਗ੍ਰੇਟ ਨਿਊਜ਼ ਹੈ ਉਹ ਦੱਸੀ ਗਈ ਹੈ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਨਾ। ਆਈ ਐਮ ਹੈਪੀ ਟੂ ਹੈਵ ਯੋਰ ਪੋਜ਼ਿਟਿਵ ਫੀਡਬੈਕ, ਜਿਹੜੇ ਵੀ ਤੁਹਾਡੇ ਫੀਡਬੈਕ ਨੇ ਤੁਸੀਂ ਦੇ ਸਕਦੇ ਆ, ਆਈ ਐਮ ਹੈਪੀ ਟੂ ਫੋਲੋ ਦੋਸ ਫੀਡਬੈਕ। ਥੈਂਕ ਯੂ ਫੋਰ ਵਾਚਿੰਗ ਦਿਸ ਵੀਡੀਓ ਟਿਲ ਦ ਐਂਡ, ਐਂਡ ਆਲ ਦ ਵੈਰੀ ਬੈਸਟ ਫੋਰ ਯੋਰ ਬ੍ਰਾਈਟ ਫਿਊਚਰ।